नमस्कार, खबरां दे इस बुलेटिन विच तुहाडा स्वागत है। मैं हां हरप्रीत कौर। पहलां पेश ने चोणवीआं खबरां। केंद्रीय कैबिनेट वालों लोक सभा ते विधान सभा विच अनुसूचित जातां ते कबीलियां लई राखवांकरण अगले 10 सालां तक वधाउण दे प्रस्ताव नूं मंजूरी। नागरिकता सोध बिल नूं भी दित्ती मंजूरी। प्रधानमंत्री नरेंद्र मोदी ते मालदीव दे राष्ट्रपति इब्राहिम मोहम्मद सोले ने वीडियो कॉन्फ्रेंसिंग राहीं संयुक्त रूप विच चार महत्वपूर्ण विकास योजनावां दा कीता उद्घाटन। कांग्रेस नेता पी चिदंबरम जमानत ते रिहा। पंजाब कैबिनेट वालों जमीन हेठले पानी दे चिंताजनक ढंग नाल हेठां जाण ते रोक लगाउण लई पानी रेगुलेशन ते विकास अथॉरिटी स्थापित कीते जाण नूं मंजूरी। कैबिनेट ने दरियाई ते नहरी पानियां दे गैर खेती इस्तेमाल लई दरां विच वाधा करन नूं भी दित्ती मंजूरी। ते सुडान दी राजधानी खरतूम विच इक फैक्ट्री विच होए जबरदस्त धमाके विच 19 भारतीयां दी मौत, 16 लापता। केंद्रीय कैबिनेट ने कल लोक सभा ते विधान सभावां विच अनुसूचित जातां ते अनुसूचित कबीलियां लई राखवांकरण अगले 10 सालां तक वधाउण दे प्रस्ताव नूं मंजूरी दित्ती। इन्हां श्रेणियां लई लोक सभा ते विधान सभावां विच राखवेंकरण दी म्याद 25 नवंबर 2020 नूं पूरी हो रही है। इस तों इलावा केंद्रीय कैबिनेट दी मीटिंग विच केंद्रीय संस्कृत यूनिवर्सिटियां बिल नूं वी संसद विच पेश कीते जाण नूं मंजूरी दित्ती गई। इस बिल विच 3 डीम्ड संस्कृत यूनिवर्सिटियां नूं केंद्रीय यूनिवर्सिटियां विच तब्दील करन दा प्रबंध है। कैबिनेट ने दिल्ली दे प्रगति मैदान विच एक 5-तारा होटल दे निर्माण नूं भी मंजूरी दित्ती। इस नाल प्रगति मैदान नूं एक विश्व पद्धरी अंतरराष्ट्रीय प्रदर्शनी ते सम्मेलन केंद्र दे रूप विच मुड़ विकसित कीते जाण विच मदद मिलेगी। मंत्रीमंडल ने जम्मू कश्मीर राखवांकरण दूजा सोध बिल 2019 नूं वापस लैण नूं भी अपनी प्रवानगी दित्ती। केंद्रीय मंत्रीमंडल ने नागरिकता सोध बिल नूं मंजूरी दे दित्ती है। यह मंजूरी कल नवी दिल्ली विच मंत्रीमंडल दी हुई मीटिंग विच दित्ती गई। मंत्रीमंडल दी बैठक मगरों पत्रकारां नाल गल्लबात करदिआं केंद्रीय सूचना ते प्रसारण मंत्री प्रकाश जावड़ेकर ने कहा कि भारत दे हितां दी राखी करन वाले इस बिल नूं छेती ही संसद विच पेश कीता जावेगा। मोदी सरकार लगातार काम कर रही है और इसलिए एक बड़े जो 44 कानून थे उसको 4 कोर में बदल देने का फैसला लिया था और उसमें एक कोर पास हो गया, एक स्टैंडिंग कमेटी के पास है, एक कोर अभी सामने पार्लियामेंट के आया और एक आज चौथा कोर भी कैबिनेट ने पास किया है, वो भी अपनी मंत्रिमंडल ने निजी डाटा सुरक्षा बिल 2019 नूं भी प्रवानगी दे दित्ती है ते इस बिल नूं संसद दे मौजूदा इजलास विच पेश कीता जावेगा। प्रधानमंत्री नरेंद्र मोदी ते मालदीव दे राष्ट्रपति इब्राहिम मोहम्मद सोले ने बीती शाम वीडियो कॉन्फ्रेंसिंग राहीं मालदीव दे कई खेतरां नाल संबंधित 4 महत्वपूर्ण विकास योजनावां दा संयुक्त रूप विच उद्घाटन कीता। इन्हां योजनावां विच इक मालदीव दी राजधानी माले विच रात नूं LED बल्बां राहीं रोशनी करन वाली वी है। एक होर योजना मालदीव विच रुपए कार्ड शुरू करन नाल संबंधित है। इस मौके ते प्रधानमंत्री ने कहा कि 2019 दा साल भारत मालदीव दे संबंधां दी दृष्टि तो बहुत ही महत्वपूर्ण साल रहा है। उन्हां कहा कि NDA सरकार दी अपने गुआंढी देशां नूं तरजीह देण वाली नीति पहलां गुआंढी अते मालदीव सरकार दी पहलां भारत नीति ने बहुत सारे खेतरां विच दुवल्ले सहयोग नूं दृढ़ कीता है। My government's neighborhood first and your government's India first policies have made our bilateral cooperation in all sectors more strong. मालदीव दे राष्ट्रपति इब्राहिम मोहम्मद सोले ने कहा कि भारत ते मालदीव विशाल हिंद महासागर राहीं जुड़े हुए ने ते इस दी सुरक्षा दोहां देशां दी है ते इंज दोहां देशां दा इक दूजे दे नेड़े आना सुभाविक है। केंद्रीय गृह मंत्री अमित शाह ने कल राज्यसभा नूं दस्सिया कि सरकार ने भीड़ वल्लों किसे व्यक्ति दी हत्या करन दीआं घटनावां नूं रोकण लई इक कमेटी गठित कीती है जो अजिहे वर्तारे नाल नजिठण लई भारतीय दंडावली ते फौजदारी प्रक्रिया कोड विच जरूरी सोधां बारे सुझाव देवेगी। लोक सभा विच सिफर काल दौरान मैंबरां वल्लों पुछे गए सवाल दे जवाब विच अमित शाह ने कहा कि उन्हां सूबिआं दे मुख्यमंत्रियां ते राज्यपालां नूं कहा है कि ओह तजर्बेकार जांच अधिकारियां ते सरकारी वकीलां नाल सलाह मशवरे तों बाद
केंद्र सरकार नूं इस संबंधी सिफारिशां भेजण। उन्हां अगे कहा कि सरकार भारतीय दंडावली ते फौजदारी प्रक्रिया कोड विच तब्दीलियां करन समय सुप्रीम कोर्ट दे हुक्मां नूं ध्यान विच रखेगी। बदलाव के लिए मैंने स्वयं देश के सभी मुख्यमंत्रियों को और उपराज्यपालों को और जहां राष्ट्रपति शासन था वहां राज्यपालों को चिट्ठी भेजी है कि अपने अपने राज्य में अनुभवी इन्वेस्टिगेशन के अनुभवी और पब्लिक प्रोसिक्यूटर्स से चर्चा कर उनके सुझाव को यहां पर भेजे और बीपीआरएनडी के तत्वाधान में एक कमेटी का गठन किया है जो कमेटी सीआरपीसी और आईपीसी के अंदर आमूलचूर बदलाव के लिए उस पर सोचने का काम करे। ਭੀੜ ਵੱਲੋਂ ਕੁੱਟ ਕੁੱਟ ਕੇ ਹੱਤਿਆ ਕਰਨ ਦੇ ਮੁੱਦੇ ਤੇ ਕੇਂਦਰੀ ਗ੍ਰਹਿ ਰਾਜ ਮੰਤਰੀ ਨਿਤਿਆਨੰਦ ਰਾਏ ਨੇ ਕਿਹਾ ਕਿ ਮੌਜੂਦਾ ਭਾਰਤੀ ਦੰਡਾਵਲੀ ਵਿੱਚ ਅਜਿਹੀਆਂ ਘਟਨਾਵਾਂ ਦੀ ਕੋਈ ਵੱਖਰੀ ਪਰਿਭਾਸ਼ਾ ਨਹੀਂ ਹੈ ਤੇ ਇਹਨਾਂ ਨੂੰ ਆਈਪੀਸੀ ਦੀ ਧਾਰਾ 300 ਤੇ 302 ਤਹਿਤ ਹੀ ਨਜਿੱਠਿਆ ਜਾ ਸਕਦਾ ਹੈ। ਉਹਨਾਂ ਅੱਗੇ ਕਿਹਾ ਕਿ ਆਈਪੀਸੀ ਦੀ ਧਾਰਾ 302 ਵਿੱਚ ਹੱਤਿਆ ਲਈ ਮੌਤ ਜਾਂ ਉਮਰ ਕੈਦ ਅਤੇ ਜੁਰਮਾਨੇ ਦਾ ਪ੍ਰਬੰਧ ਹੈ। ਹੱਤਿਆ ਦਾ ਅਪਰਾਧ ਸਜ਼ਾਯੋਗ ਗੈਰ ਜ਼ਮਾਨਤੀ ਤੇ ਅਦਾਲਤ ਦੇ ਬਾਹਰ ਨਾ ਨਜਿੱਠਿਆ ਜਾਣ ਵਾਲਾ ਅਪਰਾਧ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਲੋਕ ਸਭਾ ਵਿੱਚ ਕਿਹਾ ਕਿ ਭਾਰਤੀ ਫੌਜ ਕਿਸੇ ਵੀ ਤਰ੍ਹਾਂ ਦੀ ਵੰਗਾਰ ਦਾ ਸਾਹਮਣਾ ਕਰਨ ਲਈ ਤਿਆਰ ਹੈ ਤੇ ਦੇਸ਼ ਦੀਆਂ ਸਰਹੱਦਾਂ ਤੇ ਸੁਰੱਖਿਆ ਪ੍ਰਤੀ ਚਿੰਤਾ ਦੀ ਕੋਈ ਲੋੜ ਨਹੀਂ ਹੈ। ਰਾਜਨਾਥ ਸਿੰਘ ਲੋਕ ਸਭਾ ਵਿੱਚ ਸਿਫਰ ਕਾਲ ਦੌਰਾਨ ਕਾਂਗਰਸ ਪਾਰਟੀ ਦੇ ਮੈਂਬਰ ਅਧੀਰ ਰੰਜਨ ਚੌਧਰੀ ਵੱਲੋਂ ਚੀਨ ਨਾਲ ਲੱਗਦੀ ਸਰਹੱਦ ਤੇ ਸੁਰੱਖਿਆ ਬਾਰੇ ਪੁੱਛੇ ਗਏ ਸਵਾਲ ਦਾ ਜਵਾਬ ਦੇ ਰਹੇ ਸਨ। ਚੌਧਰੀ ਨੇ ਕਿਹਾ ਕਿ ਭਾਰਤ ਹਮਲਾਵਰ ਰੁੱਖ ਵਾਲੇ ਪਾਕਿਸਤਾਨ ਵਰਗੇ ਗੁਆਂਢੀਆਂ ਨਾਲ ਘਿਰਿਆ ਹੋਇਆ ਹੈ। ਪਾਕਿਸਤਾਨ ਨੇ ਅੱਤਵਾਦੀ ਅੰਸਰਾਂ ਨੂੰ ਸ਼ਹਿ ਦਿੱਤੀ ਹੈ ਤੇ ਉਹਨਾਂ ਨੂੰ ਗੜਬੜੀ ਲਈ ਉਤਸ਼ਾਹਿਤ ਕਰ ਰਿਹਾ ਹੈ, ਜਦਕਿ ਚੀਨ ਪ੍ਰਤੀ ਭਾਰਤ ਦੇ ਸਬੰਧ ਕਾਫੀ ਦੋਸਤਾਨਾ ਨੇ ਜੋ ਪਾਕਿਸਤਾਨ ਪ੍ਰਤੀ ਨਰਮੀ ਵਾਲਾ ਰਵੱਈਆ ਰੱਖਦਾ ਹੈ। ਇਸੇ ਰੱਖਿਆ ਮੰਤਰੀ ਨੇ ਕਿਹਾ ਕਿ ਸਰਹੱਦਾਂ ਨੂੰ ਲੈ ਕੇ ਭਾਰਤ ਦੇ ਚੀਨ ਨਾਲ ਮਤਭੇਦ ਨੇ, ਪਰ ਉਹ ਸਦਨ ਨੂੰ ਭਰੋਸਾ ਦਵਾਉਂਦੇ ਨੇ ਕਿ ਸਾਡੀ ਫੌਜ ਚੌਕਸ ਹੈ ਤੇ ਕਿਸੇ ਵੀ ਤਰ੍ਹਾਂ ਦੀ ਚੁਣੌਤੀ ਦਾ ਸਾਹਮਣਾ ਕਰਨ ਲਈ ਤਿਆਰ ਹੈ। ਉਹਨਾਂ ਕਿਹਾ ਕਿ ਕਿਸੇ ਨੂੰ ਵੀ ਇਸ ਬਾਰੇ ਕੋਈ ਸ਼ੰਕਾ ਨਹੀਂ ਹੋਣੀ ਚਾਹੀਦੀ। ਭਾਰਤ ਔਰ ਚੀਨ ਕੇ ਬੀਚ ਸੀਮਾ ਕੋ ਲੇਕਰ ਇੱਕ ਪਰਸਨਲ ਡਿਫਰੈਂਸ ਹੈ, ਇਹ ਪਹਿਲੇ ਤੇ ਹੀ ਚਲੇ ਆ ਰਹੇ ਹਨ। कितनी सूझबूझ से दोनों तरफ की जो है सेनाएं अपना परिचय देती हैं कि कन्फ्रंट्रेशन को कभी इस्केलेट नहीं होने देती हैं, और इस प्रकार की स्थितियां जब भी अध्यक्ष महोदय पैदा होती हैं तो उनसे निपटने के लिए हमारे भारत और चीन के बीच कई प्रकार के मैकेनिज्म्स हैं। जैसे दोनों सेनाओं के स्थानीय कमांडर्स के बीच पर्सनल मीटिंग्स होती हैं, फ्लैग मीटिंग्स होती हैं, लॉन्ग टर्म जो इशूज हैं उनको भी डिप्लोमेटिक लेवल पर भी रिजॉल्व करने का मैकेनिज्म हमारे पास है। ਭਾਰਤ ਵੱਲੋਂ ਕੱਲ੍ਹ ਆਪਣਾ ਜਲ ਸੈਨਾ ਦਿਵਸ ਮਨਾਇਆ ਗਿਆ। ਜਲ ਸੈਨਾ ਦਿਵਸ 1971 ਵਿੱਚ ਪਾਕਿਸਤਾਨ ਨਾਲ ਜੰਗ ਵਿੱਚ ਜਲ ਸੈਨਾ ਦੀ ਭੂਮਿਕਾ ਦੇ ਸਨਮਾਨ ਵਜੋਂ ਮਨਾਇਆ ਜਾਂਦਾ ਹੈ। 1971 ਦੀ ਜੰਗ ਵਿੱਚ ਭਾਰਤੀ ਲੜਾਕੂ ਜਹਾਜ਼ਾਂ ਨੇ ਕਰਾਚੀ ਬੰਦਰਗਾਹ 'ਤੇ ਹਮਲਾ ਕਰਕੇ ਪਾਕਿਸਤਾਨ ਦੀ ਕਾਰਵਾਈ ਨੂੰ ਨਾਕਾਮ ਕਰ ਦਿੱਤਾ ਸੀ। ਭਾਰਤੀ ਜਲ ਸੈਨਾ ਦਿਵਸ ਦਾ ਮਕਸਦ ਅਤੇ ਟੀਚਾ ਦੇਸ਼ ਦੀਆਂ ਸਮੁੰਦਰੀ ਸਰਹੱਦਾਂ ਦੀ ਸੁਰੱਖਿਆ ਵਿੱਚ ਜਲ ਸੈਨਾ ਦੀਆਂ ਉਪਲਬਧੀਆਂ ਨੂੰ ਉਜਾਗਰ ਕਰਨਾ ਹੈ। ਕੱਲ੍ਹ ਦੱਖਣੀ ਨੇਵੀ ਕਮਾਨ ਵੱਲੋਂ ਕੋਚੀ ਵਿੱਚ ਨੇਵੀ ਦਿਵਸ ਮਨਾਇਆ ਗਿਆ। ਵਾਈਸ ਐਡਮਿਰਲ ਏ ਕੇ ਚਾਵਲਾ, ਫਲੈਗ ਅਫਸਰ ਤੇ ਦੱਖਣੀ ਨੇਵੀ ਕਮਾਨ ਦੇ ਕਮਾਂਡਰ ਇਨ ਚੀਫ ਵੱਲੋਂ ਨੇਵੀ ਬੇਸ ਵਿੱਚ ਇੱਕ ਸਮਾਗਮ ਦੌਰਾਨ ਜੰਗੀ ਯਾਦਗਾਰ ਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਵਿਸ਼ਾਖਾਪਟਨਮ ਵਿੱਚ ਪੂਰਬੀ ਨੇਵੀ ਕਮਾਨ ਵੱਲੋਂ ਕੱਲ੍ਹ ਨੇਵੀ ਦਿਵਸ ਸਮਾਗਮਾਂ ਵਜੋਂ ਆਰ ਕੇ ਬੀਚ ਵਿਖੇ ਨੇਵੀ ਦੀ ਕਾਰਜਕੁਸ਼ਲਤਾ ਤੇ ਸੰਚਾਲਨ ਦਾ ਮੁਜ਼ਾਹਰਾ ਕਰਨ ਵਾਲਾ ਇੱਕ ਪ੍ਰਭਾਵਸ਼ਾਲੀ ਸ਼ੋਅ ਪੇਸ਼ ਕੀਤਾ ਗਿਆ। ਉਧਰ ਮੁੰਬਈ ਵਿੱਚ ਗੇਟਵੇ ਆਫ ਇੰਡੀਆ ਵਿਖੇ ਬੀਟਿੰਗ ਰਿਟਰੀਟ ਤੇ ਟੈਟੂ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਨੇਵੀ ਦੇ ਉੱਚ ਅਧਿਕਾਰੀਆਂ ਤੇ ਹੋਰ ਉੱਘੀਆਂ ਸ਼ਖਸੀਅਤਾਂ ਸ਼ਾਮਲ ਹੋਈਆਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਲ ਸੈਨਾ ਦਿਵਸ ਮੌਕੇ ਕਿਹਾ ਕਿ ਸੈਨਾ ਦੇ ਇਸ ਅੰਗ ਦੀ ਬਹੁਮੁੱਲੀ ਸੇਵਾ ਤੇ ਬਲੀਦਾਨ ਨਾਲ ਸਾਡਾ ਦੇਸ਼ ਮਜ਼ਬੂਤ ਤੇ ਸੁਰੱਖਿਅਤ ਹੈ। ਜਲ ਸੈਨਾ ਦਿਵਸ ਦੀ ਪੂਰਵ ਸੰਧਿਆ ਤੇ ਜਲ ਸੈਨਾ ਮੁਖੀ ਐਡਮਿਰਲ ਕਰਮਵੀਰ ਸਿੰਘ ਨੇ ਦੇਸ਼ ਨੂੰ ਵਿਸ਼ਵਾਸ ਦਵਾਇਆ ਕਿ ਕੌਮੀ ਸੁਰੱਖਿਆ ਚੁਣੌਤੀਆਂ ਨਾਲ ਨਜਿੱਠਣ ਲਈ ਜਲ ਸੈਨਾ ਪੂਰੀ ਤਰ੍ਹਾਂ ਸਮਰੱਥ ਹੈ। ਸਾਬਕਾ ਕੇਂਦਰੀ ਮੰਤਰੀ ਤੇ ਕਾਂਗਰਸ ਨੇਤਾ ਪੀ ਚਿਦੰਬਰਮ ਕੱਲ੍ਹ ਸ਼ਾਮ ਤਿਹਾੜ ਜੇਲ੍ਹ ਵਿੱਚੋਂ ਰਿਹਾਅ ਹੋ ਗਏ ਨੇ। ਇਹ ਰਿਹਾਈ ਕੱਲ੍ਹ ਸੁਪਰੀਮ ਕੋਰਟ ਵੱਲੋਂ ਈਡੀ ਨਾਲ ਜੁੜੇ ਆਈਐਨਐਕਸ ਮੀਡੀਆ ਮਾਮਲੇ ਵਿੱਚ ਕੁਝ ਸ਼ਰਤਾਂ ਨਾਲ ਜ਼ਮਾਨਤ ਦੇਣ ਤੋਂ ਬਾਅਦ ਹੋਈ ਹੈ। ਇਹ ਮਾਮਲਾ ਇਨਫੋਰਸਮੈਂਟ ਡਾਇਰੈਕਟੋਰੇਟ ਨਾਲ ਜੁੜਿਆ ਹੋਇਆ ਸੀ। ਸੀਬੀਆਈ ਨਾਲ ਜੁੜੇ ਮਾਮਲੇ ਵਿੱਚ ਵੀ ਚਿਦੰਬਰਮ ਨੂੰ ਜ਼ਮਾਨਤ ਮਿਲ ਚੁੱਕੀ ਹੈ। ਪੀ ਚਿਦੰਬਰਮ ਨੇ ਇਨਫੋਰਸਮੈਂਟ ਡਾਇਰੈਕਟੋਰੇਟ ਨਾਲ ਜੁੜੇ ਹੋਏ ਮਾਮਲੇ ਵਿੱਚ ਦਿੱਲੀ ਹਾਈ ਕੋਰਟ ਵੱਲੋਂ ਦਿੱਤੇ ਫੈਸਲੇ ਨੂੰ ਚੁਣੌਤੀ ਦਿੱਤੀ ਸੀ, ਜਿਸ ਦੀ ਸੁਣਵਾਈ ਕਰਦਿਆਂ ਸੁਪਰੀਮ ਕੋਰਟ ਨੇ ਆਪਣੇ ਫੈਸਲੇ ਵਿੱਚ ਪੀ ਚਿਦੰਬਰਮ ਨੂੰ ਕੁਝ ਸ਼ਰਤਾਂ ਤੇ 2 ਲੱਖ ਰੁਪਏ ਦੇ ਬੌਂਡ ਤੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ। ਇਹ ਫੈਸਲਾ ਸੁਪਰੀਮ ਕੋਰਟ ਦੇ 3 ਜੱਜਾਂ ਵਾਲੇ ਬੈਂਚ ਨੇ ਸੁਣਾਇਆ, ਜਿਸ ਦੀ ਅਗਵਾਈ ਆਰ ਭਾਨੂਮਤੀ ਨੇ ਕੀਤੀ ਤੇ ਬਾਕੀ ਦੇ 2 ਜੱਜਾਂ ਵਿੱਚ ਏਐਸ ਬੋਪੰਨਾ ਤੇ ਹਰੀਸ਼ਕੇਸ਼ ਰੋਏ ਸ਼ਾਮਲ ਹੋਏ ਨੇ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਪੀ ਚਿਦੰਬਰਮ ਨੂੰ ਆਈਐਨਐਕਸ ਮੀਡੀਆ ਮਾਮਲੇ ਵਿੱਚ 16 ਅਕਤੂਬਰ ਨੂੰ ਗ੍ਰਿਫਤਾਰ ਕੀਤਾ ਸੀ। ਪੰਜਾਬ ਵਿੱਚ ਜ਼ਮੀਨ ਹੇਠਲੇ ਪਾਣੀ ਦੇ ਚਿੰਤਾਜਨਕ ਢੰਗ ਨਾਲ ਹੇਠਾਂ ਜਾਣ ਤੇ ਰੋਕ ਲਗਾਉਣ ਲਈ ਪੰਜਾਬ ਸਰਕਾਰ ਵੱਲੋਂ ਪਾਣੀ ਰੈਗੂਲੇਸ਼ਨ ਤੇ ਵਿਕਾਸ ਅਥਾਰਟੀ ਸਥਾਪਿਤ ਕੀਤੇ ਜਾਣ ਦਾ ਫੈਸਲਾ ਕੀਤਾ ਗਿਆ ਹੈ। ਕੱਲ੍ਹ ਚੰਡੀਗੜ੍ਹ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਸੂਬਾ ਕੈਬਨਿਟ ਦੀ ਮੀਟਿੰਗ ਦੌਰਾਨ ਇਸ ਪ੍ਰਸਤਾਵ ਨੂੰ ਮਨਜ਼ੂਰੀ ਦਿੱਤੀ ਗਈ।
ਸਰਕਾਰ ਨੇ ਪੰਜਾਬ ਪਾਣੀ ਵਸੀਲੇ ਪ੍ਰਬੰਧ ਤੇ ਰੈਗੂਲੇਸ਼ਨ ਆਰਡੀਨੈਂਸ ਲਿਆਉਣ ਦਾ ਫੈਸਲਾ ਕੀਤਾ ਏ। ਇਸ ਪ੍ਰਸਤਾਵਿਤ ਕਾਨੂੰਨ ਦਾ ਮਕਸਦ ਸੂਬੇ ਵਿੱਚ ਪਾਣੀ ਦੇ ਵਸੀਲਿਆਂ ਦਾ ਵਿਕਾਸ, ਪ੍ਰਬੰਧ ਤੇ ਇਹਨਾਂ ਨੂੰ ਨਿਯਮਿਤ ਕਰਨਾ ਏ ਤਾਂ ਜੋ ਪਾਣੀ ਦੀ ਸੁਚੱਜੀ, ਇਕਸਾਰ ਤੇ ਸਥਾਈ ਵਰਤੋਂ ਤੇ ਪ੍ਰਬੰਧ ਨੂੰ ਯਕੀਨੀ ਬਣਾਇਆ ਜਾ ਸਕੇ। ਇੱਕ ਸਰਕਾਰੀ ਬੁਲਾਰੇ ਨੇ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਚੰਡੀਗੜ੍ਹ ਵਿੱਚ ਦੱਸਿਆ ਕਿ ਪ੍ਰਸਤਾਵਿਤ ਪੰਜਾਬ ਪਾਣੀ ਰੈਗੂਲੇਸ਼ਨ ਤੇ ਵਿਕਾਸ ਅਥਾਰਟੀ ਦਾ ਮਕਸਦ ਜ਼ਮੀਨ ਹੇਠੋਂ ਪਾਣੀ ਕੱਢੇ ਜਾਣ, ਜ਼ਮੀਨੀ ਪਾਣੀ ਦੇ ਇਸਤੇਮਾਲ ਤੋਂ ਇਲਾਵਾ ਸੂਬੇ ਵਿੱਚ ਪਾਣੀ ਦੇ ਸਾਰੇ ਸੋਮਿਆਂ ਦੀ ਸੁਚੱਜੀ ਵਰਤੋਂ ਨੂੰ ਯਕੀਨੀ ਬਣਾਉਣਾ ਹੋਵੇਗਾ। ਇਸ ਵਿੱਚ ਨਹਿਰੀ ਸਿੰਚਾਈ ਵੀ ਸ਼ਾਮਿਲ ਹੋਵੇਗੀ। ਇਹ ਅਥਾਰਟੀ ਪਾਣੀ ਦੀ ਮੁੜ ਵਰਤੋਂ ਤੇ ਇਸ ਦੀ ਸੰਭਾਲ ਸੰਬੰਧੀ ਦਿਸ਼ਾ ਨਿਰਦੇਸ਼ ਵੀ ਦੇਵੇਗੀ। ਇਸ ਅਥਾਰਟੀ ਕੋਲ ਹੁਕਮ ਨਾ ਮੰਨੇ ਜਾਣ ਤੇ ਵਿੱਤੀ ਸਜ਼ਾ ਲਗਾਉਣ ਦਾ ਵੀ ਅਧਿਕਾਰ ਹੋਵੇਗਾ। ਅਥਾਰਟੀ ਨੂੰ ਇੱਕ ਸਿਵਲ ਕੋਰਟ ਦੀਆਂ ਤਾਕਤਾਂ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਪੰਜਾਬ ਕੈਬਨਿਟ ਨੇ ਕੱਲ੍ਹ ਦਰਿਆਈ ਤੇ ਨਹਿਰੀ ਪਾਣੀਆਂ ਦੇ ਗੈਰ ਖੇਤੀ ਮਕਸਦ ਦੇ ਇਸਤੇਮਾਲਾਂ ਲਈ ਲਾਗਤਾਂ ਵਿੱਚ ਵੀ ਵਾਧਾ ਕਰਨ ਦੇ ਫੈਸਲੇ ਨੂੰ ਮਨਜ਼ੂਰੀ ਦਿੱਤੀ। ਇਸ ਵਾਧੇ ਤੋਂ ਬਾਅਦ ਅਜਿਹੇ ਪਾਣੀ ਦੀ ਵਰਤੋਂ ਲਈ ਰੇਟ ਗੁਆਂਢੀ ਸੂਬੇ ਹਰਿਆਣਾ ਦੇ ਬਰਾਬਰ ਹੋ ਜਾਣਗੇ। ਮੁੱਖ ਮੰਤਰੀ ਦਫ਼ਤਰ ਦੇ ਬੁਲਾਰੇ ਨੇ ਦੱਸਿਆ ਕਿ ਇਸ ਸਮੇਂ ਸਰਕਾਰ ਨੂੰ ਗੈਰ ਖੇਤੀ ਵਾਲੇ ਪਾਣੀ ਦੇ ਇਸਤੇਮਾਲ ਤੋਂ ਸਾਲਾਨਾ 24 ਕਰੋੜ ਰੁਪਏ ਦਾ ਮੁਨਾਫਾ ਹੁੰਦਾ ਏ ਤੇ ਵਧੀਆਂ ਕੀਮਤਾਂ ਤੋਂ ਬਾਅਦ ਇਹ 319 ਕਰੋੜ ਰੁਪਏ ਸਾਲਾਨਾ ਹੋ ਜਾਵੇਗਾ। ਪੰਜਾਬ ਵਿੱਚ ਅੱਜ ਤੋਂ 2 ਰੋਜ਼ਾ ਪੰਜਾਬ ਪ੍ਰਗਤੀਸ਼ੀਲ ਨਿਵੇਸ਼ਕ ਸੰਮੇਲਨ ਮੋਹਾਲੀ ਵਿੱਚ ਸ਼ੁਰੂ ਹੋ ਰਿਹਾ ਏ। ਇੱਕ ਸਰਕਾਰੀ ਬੁਲਾਰੇ ਨੇ ਚੰਡੀਗੜ੍ਹ ਵਿੱਚ ਦੱਸਿਆ ਕਿ ਸੰਮੇਲਨ ਸੂਖਮ, ਲਘੂ ਤੇ ਦਰਮਿਆਨੀਆਂ ਉਦਯੋਗਿਕ ਇਕਾਈਆਂ ਦੇ ਵਿਕਾਸ ਨੂੰ ਹੋਰ ਗਤੀ ਦੇਣ ਤੇ ਕੇਂਦਰਿਤ ਹੋਵੇਗਾ। ਇਸ ਸੰਮੇਲਨ ਦੌਰਾਨ ਵਿਕਾਸ ਤੇਜ਼ ਕਰਨ ਲਈ ਮੁੱਖ ਮੰਤਰੀ ਦੇ ਸੈਸ਼ਨ ਵਿੱਚ ਈਸਟ ਇੰਡੀਆ ਹੋਟਲ ਦੇ ਕਾਰਜਕਾਰੀ ਚੇਅਰਮੈਨ PRS ਓਬਰਾਏ, ਕੋਟਕ ਮਹਿੰਦਰਾ ਦੇ ਕਾਰਜਕਾਰੀ ਉਪ ਚੇਅਰਮੈਨ ਉਦੈ ਕੋਟਕ, ਹਿੰਦੂਜਾ ਗਰੁੱਪ ਯੂਰਪ ਦੇ ਚੇਅਰਮੈਨ ਪ੍ਰਕਾਸ਼ ਹਿੰਦੂਜਾ ਸਮੇਤ ਕਈ ਉੱਘੇ ਉਦਯੋਗਪਤੀ ਹਿੱਸਾ ਲੈਣਗੇ। ਇਹ ਸੈਸ਼ਨ ਦੁਪਹਿਰ ਨੂੰ ਹੋਵੇਗਾ। ਸੰਮੇਲਨ ਦੀ ਸ਼ੁਰੂਆਤ ਭਾਰਤ ਵਿੱਚ ਜਪਾਨ ਦੇ ਰਾਜਦੂਤ ਸੰਤੋਸ਼ੀ ਸੁਜ਼ੂਕੀ ਮੁੱਖ ਭਾਸ਼ਣ ਦੇ ਕੇ ਕਰਨਗੇ। ਇਸੇ ਦੌਰਾਨ ਪੰਜਾਬ ਸਰਕਾਰ ਨੇ ਵਧੀਆ ਕਾਰਗੁਜ਼ਾਰੀ ਦਿਖਾਉਣ ਵਾਲੀਆਂ ਸੂਖਮ, ਲਘੂ ਤੇ ਦਰਮਿਆਨੀਆਂ ਉਦਯੋਗਿਕ ਇਕਾਈਆਂ ਨੂੰ ਐਵਾਰਡ ਦੇਣ ਦਾ ਫੈਸਲਾ ਕੀਤਾ ਏ। ਪੰਜਾਬ ਮੰਤਰੀ ਮੰਡਲ ਨੇ ਪਟਵਾਰੀਆਂ ਦੀਆਂ ਖਾਲੀ ਪਈਆਂ 1090 ਅਸਾਮੀਆਂ ਭਰਨ ਦਾ ਫੈਸਲਾ ਕੀਤਾ ਏ ਤਾਂ ਜੋ ਮਾਲੀਆ ਵਿਭਾਗ ਦੇ ਕੰਮ ਕਰਨ ਦੀ ਸਮਰੱਥਾ ਵਿੱਚ ਵਾਧਾ ਕੀਤਾ ਜਾ ਸਕੇ। ਮੁੱਖ ਮੰਤਰੀ ਦਫ਼ਤਰ ਦੇ ਇੱਕ ਬੁਲਾਰੇ ਨੇ ਚੰਡੀਗੜ੍ਹ ਵਿੱਚ ਦੱਸਿਆ ਕਿ ਇਸ ਫੈਸਲੇ ਨਾਲ ਮਾਲ ਮਹਿਕਮੇ ਨਾਲ ਸੰਬੰਧਿਤ ਕੰਮ ਨੂੰ ਤੇਜ਼ੀ ਨਾਲ ਨਿਪਟਾਉਣ ਤੇ ਲੋਕਾਂ ਨੂੰ ਸਹੂਲਤਾਂ ਮੁਹੱਈਆ ਕਰਨ ਵਿੱਚ ਮਦਦ ਮਿਲੇਗੀ। ਮੰਤਰੀ ਮੰਡਲ ਨੇ 7 ਪਟਵਾਰ ਸਰਕਲਾਂ ਪਿੱਛੇ 1 ਕਾਨੂੰਗੋ ਨਿਯੁਕਤ ਕਰਨ ਨੂੰ ਵੀ ਮਨਜ਼ੂਰੀ ਦਿੱਤੀ ਹੈ, ਜਦਕਿ ਪਹਿਲਾਂ 10 ਪਟਵਾਰ ਸਰਕਲਾਂ ਪਿੱਛੇ 1 ਕਾਨੂੰਗੋ ਨਿਯੁਕਤ ਕੀਤਾ ਜਾਂਦਾ ਸੀ। ਮੰਤਰੀ ਮੰਡਲ ਦੇ ਇਸ ਫੈਸਲੇ ਤੋਂ ਬਾਅਦ ਕਾਨੂੰਗੋ ਦੀਆਂ 34 ਨਵੀਆਂ ਅਸਾਮੀਆਂ ਪੈਦਾ ਕੀਤੀਆਂ ਗਈਆਂ ਨੇ। ਕੱਲ੍ਹ ਜਲੰਧਰ ਵਿੱਚ ਕੇਵਲ ਵਿਗ ਫਾਊਂਡੇਸ਼ਨ ਵੱਲੋਂ ਕੇਵਲ ਵਿਗ ਅਵਾਰਡ 2019 ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਦੌਰਾਨ ਉੱਘੇ ਲਿਖਾਰੀਆਂ ਅਤੇ ਕਵੀਆਂ ਨੂੰ ਸਨਮਾਨਿਤ ਕੀਤਾ ਗਿਆ। ਕੱਲ੍ਹ ਦੇ ਸਮਾਗਮ ਵਿੱਚ ਪ੍ਰਸਿੱਧ ਲੇਖਕ ਮੋਹਨ ਲਾਲ ਫਿਲੌਰੀਆ ਅਤੇ ਸ਼ਾਇਰ ਹਰਫੂਲ ਸਿੰਘ ਨੂੰ ਸਨਮਾਨ ਪ੍ਰਦਾਨ ਕੀਤੇ ਗਏ। ਇਸ ਸਮਾਗਮ ਵਿੱਚ ਆਰਮਡ ਬਟਾਲੀਅਨ ਪੰਜਾਬ ਦੇ DGP ਇਕਬਾਲਪ੍ਰੀਤ ਸਿੰਘ ਸਹੋਤਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਹਨਾਂ ਤੋਂ ਇਲਾਵਾ ADC ਜਲੰਧਰ ਕੁਲਵੰਤ ਸਿੰਘ, ਭਾਸ਼ਾ ਵਿਭਾਗ ਦੇ ਸੇਵਾ ਮੁਕਤ ਡਾਇਰੈਕਟਰ ਚੇਤਨ ਸਿੰਘ ਤੋਂ ਇਲਾਵਾ ਹੋਰ ਕਈ ਸਨਮਾਨਿਤ ਸ਼ਖਸੀਅਤਾਂ ਮੌਜੂਦ ਸਨ। ਕੇਵਲ ਵਿਗ ਫਾਊਂਡੇਸ਼ਨ ਦੇ ਮੁਖੀ ਜਤਿੰਦਰ ਮੋਹਨ ਨੇ ਸਨਮਾਨ ਪ੍ਰਾਪਤ ਕਰਨ ਵਾਲੀਆਂ ਹਸਤੀਆਂ ਨਾਲ ਲੋਕਾਂ ਨੂੰ ਰੂਬਰੂ ਕਰਵਾਇਆ। ਸੁਡਾਨ ਦੀ ਰਾਜਧਾਨੀ ਖਰਤੂਮ ਦੇ ਬਾਹਰੀ ਇਲਾਕੇ ਵਿੱਚ ਇੱਕ ਫੈਕਟਰੀ ਵਿੱਚ ਹੋਏ LPG ਟੈਂਕਰ ਧਮਾਕੇ ਵਿੱਚ 19 ਭਾਰਤੀਆਂ ਦੀ ਮੌਤ ਹੋ ਗਈ ਹੈ। ਇਸ ਹਾਦਸੇ ਵਿੱਚ ਜ਼ਖਮੀ ਹੋਏ 9 ਵਿਅਕਤੀਆਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ ਏ। ਸੁਡਾਨ ਵਿੱਚ ਭਾਰਤ ਦੀ ਰਾਜਦੂਤ ਰਵਿੰਦਰ ਪ੍ਰਸਾਦ ਜੈਸਵਾਲ ਨੇ ਦੱਸਿਆ ਕਿ ਭਾਰਤੀ ਦੂਤਾਵਾਸ ਦੇ ਅਧਿਕਾਰੀਆਂ ਨੇ ਹਸਪਤਾਲ ਜਾ ਕੇ ਜ਼ਖਮੀ ਹੋਏ ਭਾਰਤੀਆਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀ ਹਾਲਤ ਬਾਰੇ ਜਾਣਕਾਰੀ ਲਈ। ਉਹਨਾਂ ਕਿਹਾ ਕਿ ਭਾਰਤੀ ਦੂਤਘਰ ਜ਼ਖਮੀ ਹੋਏ ਭਾਰਤੀਆਂ ਦੀ ਹਰ ਸੰਭਵ ਸਹਾਇਤਾ ਕਰ ਰਿਹਾ ਏ। ਖਰਤੂਮ ਵਿੱਚ ਹੋਏ ਇਸ ਹਾਦਸੇ ਤੋਂ ਬਾਅਦ 16 ਭਾਰਤੀ ਲਾਪਤਾ ਨੇ। ਸੂਤਰਾਂ ਨੇ ਦੱਸਿਆ ਕਿ ਲਾਪਤਾ ਵਿਅਕਤੀ ਇਸ ਧਮਾਕੇ ਵਿੱਚ ਮਰਨ ਵਾਲਿਆਂ ਵਿੱਚ ਹੋ ਸਕਦੇ ਨੇ। ਮਰਨ ਵਾਲਿਆਂ ਦੀਆਂ ਲਾਸ਼ਾਂ ਝੁਲਸ ਜਾਣ ਕਾਰਨ ਉਹਨਾਂ ਦੀ ਪਛਾਣ ਨਹੀਂ ਹੋ ਸਕੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਹਾਦਸੇ ਵਿੱਚ ਮਰਨ ਵਾਲੇ ਭਾਰਤੀਆਂ ਦੀ ਮੌਤ 'ਤੇ ਡੂੰਘਾ ਦੁੱਖ ਪ੍ਰਗਟ ਕੀਤਾ ਏ। ਤੇ ਬੁਲੇਟਿਨ ਦੇ ਅੰਤ ਵਿੱਚ ਚੋਣਵੀਆਂ ਖਬਰਾਂ ਇੱਕ ਵਾਰ ਫਿਰ ਤੋਂ। ਕੇਂਦਰੀ ਕੈਬਨਿਟ ਵੱਲੋਂ ਲੋਕ ਸਭਾ ਤੇ ਵਿਧਾਨ ਸਭਾਵਾਂ ਵਿੱਚ ਅਨੁਸੂਚਿਤ ਜਾਤਾਂ ਤੇ ਕਬੀਲਿਆਂ ਲਈ ਰਾਖਵਾਂਕਰਨ ਅਗਲੇ 10 ਸਾਲਾਂ ਤੱਕ ਵਧਾਉਣ ਦੇ ਪ੍ਰਸਤਾਵ ਨੂੰ ਮਨਜ਼ੂਰੀ। ਨਾਗਰਿਕਤਾ ਸੋਧ ਬਿੱਲ ਨੂੰ ਵੀ ਦਿੱਤੀ ਮਨਜ਼ੂਰੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਮਾਲਦੀਵ ਦੇ ਰਾਸ਼ਟਰਪਤੀ ਇਬਰਾਹਿਮ ਮੁਹੰਮਦ ਸੋਲੇ ਨੇ ਵੀਡੀਓ ਕਾਨਫਰੰਸਿੰਗ ਰਾਹੀਂ ਸੰਯੁਕਤ ਰੂਪ ਵਿੱਚ 4 ਮਹੱਤਵਪੂਰਨ ਵਿਕਾਸ ਯੋਜਨਾਵਾਂ ਦਾ ਕੀਤਾ ਉਦਘਾਟਨ। ਕਾਂਗਰਸ ਨੇਤਾ ਪੀ ਚਿਦੰਬਰਮ ਜ਼ਮਾਨਤ ਤੇ ਰਿਹਾ। ਪੰਜਾਬ ਕੈਬਨਿਟ ਵੱਲੋਂ ਜ਼ਮੀਨ ਹੇਠਲੇ ਪਾਣੀ ਦੇ ਚਿੰਤਾਜਨਕ ਢੰਗ ਨਾਲ ਹੇਠਾਂ ਜਾਣ ਤੇ ਰੋਕ ਲਗਾਉਣ ਲਈ ਪਾਣੀ ਰੈਗੂਲੇਸ਼ਨ ਤੇ ਵਿਕਾਸ ਅਥਾਰਟੀ ਸਥਾਪਿਤ ਕੀਤੇ ਜਾਣ ਨੂੰ ਮਨਜ਼ੂਰੀ। ਕੈਬਨਿਟ ਨੇ ਦਰਿਆਈ ਤੇ ਨਹਿਰੀ ਪਾਣੀਆਂ ਦੇ ਗੈਰ ਖੇਤੀ ਇਸਤੇਮਾਲ ਲਈ ਦਰਾਂ ਵਿੱਚ ਵਾਧਾ ਕਰਨ ਨੂੰ ਵੀ ਦਿੱਤੀ ਮਨਜ਼ੂਰੀ।
सूडान की राजधानी खरतूम में एक फैक्ट्री में हुए जबरदस्त धमाके में 19 भारतीयों की मौत, 16 लापता। इस खबरों का यह बुलेटिन खत्म होता है, आगे आते हो, नमस्कार।